सुनो पता ही है मेरा पुत सोडे वर्गा सी इस दुनिया तो चलिया गया, बस मेरे तो यादा रह गई झुग्गा ले बैठी आ जोड़े रही बैठी जेड़े जाते दे पाए सी, बस आ चीजा रखनी को सारे दिन कड़ी है आ जोड़े पाए हुए सी जाते दे कोट जाता ला के गया सी तो नहीं दिता ये रख दी को बस आ चीजा ने फिर निशानियां मेरे को ते आए बढ़िया मैनू कुट के जफ्फी पा के पूरा प्यार करके गया वीरे बहुत ज्यादा कुट के जफ्फी पा के जे मैं बीमार हो जाती वीरे मैनू कहंदा मम्मी जे तू मर गई मैं तेरे नाल मरूंगा मैं कहंदी तू मेरे मगर की करेगा मैं स्प्रे पी लूंगा जग दे लई तां जतिंदर शहीद है पर उस मां दे कोलों पुछ के देखो जिस मां दी दुनिया उसकी औलाद दे विच वसदी है एक किसानी संघर्ष से उसकी दास्तान के पिछों एक चीख सुनाई देती है जतिंदर के घर की खामोश फिजा कंधा विचली कली कली पिट ते घर अंदर पसरिया मातम जतिंदर के वक्त तो पहला तुर जाण के दर्द को इतिहास के विच दर्ज करवाउंदा है पिंड फत्तू माड़ूका जिला मानसा का रहने वाला 22 साल जतिंदर अपनी दलेरी अपना हौसला ते अपनी जिंदा दिली की मिसाल नूं कायम रखदिया इस किसानी संघर्ष लई कुरबान हो गया जतिंदर की जिंदगी 2 महीने पहला बिल्कुल बदल चुकी सी क्योंकि जतिंदर की जिंदगी दे विच दस्तक दित्ती सी जतिंदर की हम सफर गुरविंदर कौर ने मम्मी जे तू मर गई तो मैं तेरे नाल मरूंगा माँ भी अगों पूछ लैंदी कि तू की करेगा तो कह दिंदा कि मैं स्प्रे पी के मर जावांगा पर वक्त की खेड कौन समझ पाया खुशकिस्मत तां जतिंदर सी कि जिउंदे जी अपनी माँ तो विछोड़े का दुख उसके लेखां च नहीं सी लिखिया पर रब किस तरह इन्ना बेरहम हो सकता है कि मां दे कोलों उसका पुत्र खून तो पहला उसकी रूह तक नहीं कंबी पत्रकार की हैसियत नाल जदों जतिंदर की मां दे कोल पहुंचिया तो खुद नूं ही सवाल कर रहा सी कि मैं जतिंदर की मां नूं सवाल की करांगा जतिंदर दीआं निशानियां दे सहारे जतिंदर दे माता जी राहत लभण की कोशिश कर रहे सी जतिंदर की शर्ट जिस दे विच मां ने गंढ बन के जतिंदर दे सिवे की राख नूं रखिया सी जतिंदर दे बूटां दा चोड़ा मां ने छाती दे नाल ला के रखिया होया सी बस मेरे तो यादा रह गई झुग्गा ले बैठी आ जोड़े रही बैठी जेड़े जाते दे पाए सी बस आ चीजा रखनी को सारे दिन कड़ी है आ जोड़े पाए हुए सी जाते दे कोट जाता ला के गया सी तो नहीं दिता ये रख दी को बस आ चीजा ने फिर ओदिया निशानियां मेरे को ਜਦੋਂ ਜਾ ਰਹੇ ਸੀਗੇ ਤੁਹਾਡੀ ਗੱਲਬਾਤ ਕੀ ਹੋਈ ਉਹਨਾਂ ਨੂੰ ਸਮਝਾਇਆ ਸੀਗਾ ਕਿ ਪੁੱਤਰ ਧਿਆਨ ਰੱਖਣਾ ਵੀਰੇ ਬਹੁਤ ਮੈਂ ਕਿਹਾ ਸੀ ਵੀ ਤੂੰ ਜਾ ਨਾ ਪਹਿਲਾਂ ਕਿਹਾ ਸੀ ਵੀ ਹੁਣ ਨਾ ਬੇਟੇ ਜਾ ਕਹਿੰਦਾ ਮੰਮੀ ਜੇ ਤੂੰ ਮੇਰੀ ਮਾਂ ਮੈਨੂੰ ਰੋਕਦੀਆਂ ਹੋਰਾਂ ਦੀਆਂ ਮਾਵਾਂ ਰੋਕਣਗੀਆਂ ਪਿਓਆਂ ਨੇ ਬਣਾ ਕੇ ਦੇਤੀ ਉਹ ਕਿੱਥੋਂ ਹੁਣ ਬਚਾ ਲੈਣਗੇ ਪੁੱਤਾਂ ਨੂੰ ਬਚਾਉਣੀ ਪਊਗੀ ਉਹ ਬੁੜੇ ਨੇਗੇ ਬਸ ਇੰਨੀ ਗੱਲ ਕਰੀਏ ਵੀਰੇ ਜਾਣ ਲੱਗਿਆ ਬਹੁਤ ਵਧੀਆ ਏ ਪਿਆਰ ਨਾਲ ਗਿਆ ਵਹੁਟੀ ਨੇ ਪਰੌਂਠੇ ਬਣਾਏ ਮੰਮੀ ਡੈਡੀ ਨੂੰ ਕਹਦੇ ਸਾਨੂੰ ਚੜਾਇਆ ਉਹ ਗੱਡੀ 'ਤੇ ਡੈਡੀ ਚੜਾਇਆ ਵੀਰੇ ਅਦਵਾਰੇ ਫੇਰ ਆ ਗਿਆ ਸੰਗਲ ਲੈ ਕੇ ਗਿਆ ਕਿ ਮੋਟਰਸਾਈਕਲ 'ਤੇ ਅਤੇ ਐਂ ਵਧੀਆ ਮੈਨੂੰ ਕੁੱਟ ਕੇ ਜੱਫੀ ਪਾ ਕੇ ਪੂਰਾ ਪਿਆਰ ਕਰਕੇ ਗਿਆ ਵੀਰੇ ਬਹੁਤ ਜ਼ਿਆਦਾ ਕੁੱਟ ਕੇ ਜੱਫੀ ਪਾ ਕੇ ਜੇ ਮੈਂ ਬਿਮਾਰ ਹੋ ਜਾਂਦੀ ਵੀਰੇ ਮੈਨੂੰ ਕਹਿੰਦਾ ਮੰਮੀ ਜੇ ਤੂੰ ਮਰ ਗਈ ਮੈਂ ਤੇਰੇ ਨਾਲ ਮਰੂੰਗਾ ਮੈਂ ਕਹਿੰਦੀ ਤੂੰ ਮੇਰੇ ਮਗਰ ਕੀ ਕਰੇਗਾ ਮੈਂ ਸਪਰੇਅ ਪੀ ਲੂੰਗਾ ਬਾਲਾ ਚੰਗਾ ਪੁੱਤ ਸੀ ਵੀਰਾ ਮੇਰਾ ਬਹੁਤ ਜ਼ਿਆਦਾ 2 ਵਾਰੀ ਬਾਹਰ ਵਾਗੀ ਛੱਡ ਕੇ ਵੀਰੇ ਕੋਈ ਲਾਂਭਾ ਨਹੀਂ ਦਵਾਇਆ ਮੈਨੂੰ ਆਉਂਦੀ ਨੂੰ ਮੇਰਾ ਘਰ ਬਾਰ ਵਧੀਆ ਇਹ ਰੱਖਦਾ ਸੀ ਆਹ ਵੱਡਾ ਪੁੱਤਾ ਮੇਰਾ ਸਾਡੇ ਵਿਛੋੜੇ ਪੈ ਗਏ ਇਹ 5 ਸਾਲਾਂ ਤੋਂ ਆਇਆ ਇਹਨੂੰ ਮਿਲਿਆ ਨਹੀਂ ਸੀ ਇੱਕ ਵਾਰੀ ਵੀ ਕੋਈ ਇਹੋ ਜਿਹੀ ਗੱਲ ਨਹੀਂ ਸੀ ਵੀਰੇ ਕਿਸੇ ਵੀ ਨਹੀਂ ਅੱਖ ਭਰ ਕੇ ਨਹੀਂ ਝਾਕਿਆ ਸੀ ਸੌਂਕ ਇੰਨੇ ਸੀ ਵੀਰੇ ਜਿੰਨੇ ਵੀ ਕਹਿੰਦੇ ਉਹ ਚੀਜ਼ ਜਿਹੜੀ ਮੰਗ ਲੈਂਦਾ ਸੀ ਹਾਜ਼ਰ ਕਰ ਦਿੰਦੇ ਮੈਨੂੰ ਕਹਿੰਦਾ ਮੰਮੀ ਡੈਡੀ ਨੂੰ ਕਦੇ ਟਰਾਲਾ ਲੈ ਦਿਓ ਟਰਾਲਾ ਲੈਤਾ ਖੇਤੀ ਸੀ ਠੇਕੇ 'ਤੇ ਦੇਤੀ ਸੀ ਮੈਂ ਖੇਤੀ ਕਰੂੰ ਹਲ ਲੈਤੇ ਕਹਿੰਦਾ ਸਾਗਾ ਲੈਣਾ ਉਹ ਲੈਤਾ ਬੁਲਟ ਲੈਣਾ ਉਹ ਲੈਤਾ ਗੱਡੀ ਆਪ ਹੀ ਬਦਲ ਕੇ ਅਸੀਂ ਲੈ ਕੇ ਗਏ ਸੀ ਦੂਜੀ ਆਪ ਹੀ ਬਦਲ ਕੇ ਸਾਤੋਂ ਮਗਰੋਂ ਆਹ ਲਿਆ ਵੀਰੇ ਅਸੀਂ ਕੁਛ ਨਹੀਂ ਕਿਹਾ ਅਸੀਂ ਕਹਿੰਦੇ ਨਸਾ ਪਤਾ ਨਹੀਂ ਕਰਦਾ ਸਿਆਣਾ ਜਵਾਕ ਹੈ 3-3 ਬੋਰੀਆਂ ਵੀਰੇ ਰੇਹਦੀਆਂ ਲੈ ਕੇ ਖੇਤ ਸਿੱਟ ਕੇ ਵਗ ਜਾਂਦਾ ਮੰਮੀ ਤੇਰਾ ਪੁੱਤ ਦੇਖ 3 ਬੋਰੀਆਂ ਇਕੱਠੀਆਂ ਚੱਕਦਾ ਐਂ ਗਾਡਰ ਵਰਗਾ ਸੀ ਵੀਰਾ ਜਿਹਦੀ ਦੇਖ ਲਓ ਹੁਣ ਦੁਨੀਆ ਪਿੱਛੇ ਲਾ ਲਓ ਸਾਡੇ ਪਿੱਛੇ ਲਾ ਲਓ ਬਾਹਰੀ ਸੜਕ 'ਤੇ ਮੌਤ ਹੋ ਗਈ ਜਤਿੰਦਰ ਦੇ ਪਿਤਾ ਜੀ ਨਾਲ ਜਦੋਂ ਗੱਲਬਾਤ ਕਰ ਰਹੇ ਸੀਗੇ ਉਹਨਾਂ ਨੇ ਇੱਕ ਚੀਜ਼ ਕਹੀ ਕਹਿੰਦੇ ਕਿ ਉੱਦਾਂ ਵੀ ਮੌਤ ਹੋਣੀ ਸੀਗੀ ਪਰ ਇਸ ਸੰਘਰਸ਼ ਦੇ ਵਿੱਚ ਇਸ ਇਨਕਲਾਬ ਦੀ ਲਹਿਰ ਦੇ ਵਿੱਚ ਜੇ ਮੁੰਡਾ ਸਾਡਾ ਗਿਆ ਹੈਗਾ
ਤਾਂ ਕੋਈ ਗੱਲ ਨਹੀਂ। ਹਾਂ ਵੀਰੇ, ਫਿਰ ਐਂ ਤਾਂ ਹੁਣ ਅਸੀਂ ਸੋਚਦੇ ਹਾਂ ਵੀ ਸਾਰੀ ਦੁਨੀਆ ਵਾਸਤੇ ਗਿਆ ਗਾ, ਪਰ ਵੀਰਾ ਮਾਂ ਦਾ ਤਾਂ ਘਰ ਵੀ ਖਾਲੀ, ਮਾਂ ਦਾ ਢਿੱਡ ਵੀ ਖਾਲੀ ਹੋਵੇ, ਪਰ ਮੈਨੂੰ ਅੱਜ ਧਰਤੀ ਸਮਾਨ ਇੱਕ ਹੋ ਰਿਹਾ ਨਾ। ਮੇਰਾ ਅੰਦਰਾਂ ਦਾ ਬਲੇਡ ਸੀ, ਮੈਥੋਂ ਰਿਹਾ ਨਹੀਂ ਗਿਆ। ਮੈਂ ਉਹਦੇ ਸਵੇ ਦੇ ਉੱਤੇ ਤੱਤੀ ਅੱਗ 'ਚ ਉੱਤੇ ਲਿਟ ਕੇ ਆਈ ਹਾਂ, ਉਹਨੂੰ ਜੱਫੀ ਪਾ ਕੇ ਆਈ ਹਾਂ ਇਸ ਲੋਟ ਕੱਲ੍ਹ ਤੜਕੇ। ਮੇਰਾ ਕੁਛ ਨਹੀਂ, ਮੈਨੂੰ ਸੇਕ ਨਹੀਂ ਲੱਗਿਆ। ਸਾਰੇ ਕਹਿਣ ਸੇਕ ਆ ਸੇਕ ਆ, ਮੈਨੂੰ ਪਰ ਸੇਕ ਨਹੀਂ ਲੱਗਿਆ ਉਹਦਾ, ਮੈਨੂੰ ਪੂਰਾ ਸੇਕ ਨਹੀਂ ਲੱਗਿਆ। ਮੇਰਾ ਪੁੱਤ ਸੀ, ਮੈਂ ਉੱਤੇ ਪੈ ਕੇ ਜੱਫੀ ਪਾਈ ਉਹਨੂੰ, ਸਵਾਦ ਨੂੰ ਉਹਦੀ ਨੂੰ, ਮੇਰਾ ਇੰਨਾ ਅੰਦਰ ਮੱਚਿਆ ਪਰ ਮੈਨੂੰ ਸੇਕ ਨਹੀਂ ਲੱਗਿਆ। ਬਸ ਆਹ ਝੁੱਗਾ ਉਹਦਾ, ਆਹ ਰਾਖ ਲਿਆਈ ਆ ਉਹਦੀ ਕੋਲੇ, ਇੰਨੀ ਬੰਨੀ ਫਿਰਦੇ ਹਾਂ ਬਸ, ਇਹਦੇ ਸਾਰੇ ਦਿਨ ਕੱਟਦੀ ਹਾਂ। ਨੂੰਹ ਆ ਵੀਰਾ, 2 ਮਹੀਨੇ ਹੋਏ ਨੇ ਵਿਆਹ ਨੂੰ, ਉਹਨੂੰ ਨਾਲ ਲਾਈ ਬੈਠੀ ਹਾਂ। ਮੈਂ ਆਪਣੇ ਅੰਦਰ ਦਾ ਪੱਤਰਕਾਰ ਮਾਰ ਦਿੱਤਾ, ਕੈਮਰਾ ਸਾਹਮਣੇ ਮੇਰੇ ਸਾਥੀ ਨੂੰ ਕਿਹਾ ਕੈਮਰਾ ਬੰਦ ਕਰ ਦੇ, ਤੇ ਬਸ ਫਿਰ ਸਿੱਲੀਆਂ ਅੱਖਾਂ ਦੇ ਨਾਲ ਸੁਣਦਾ ਰਿਹਾ ਉਸ ਮਾਂ ਦਾ ਦਰਦ। ਇਸ ਦੌਰਾਨ ਮੇਰੇ ਲਈ ਚਾਹ ਮੰਗਾਈ ਗਈ ਪਰ ਮੈਂ ਨਾ ਕਰਦਾ ਰਿਹਾ, ਚਾਹ ਕਿੱਥੇ ਲੰਘਦੀ ਸੀ। ਹਾਰ ਕੇ ਜਤਿੰਦਰ ਦੇ ਮਾਤਾ ਜੀ ਨੇ ਕਿਹਾ ਕਿ ਪੁੱਤਰਾ ਮੇਰੇ ਕਹਿਣ 'ਤੇ ਪੀ ਲੈ, ਮੈਨੂੰ ਇੰਝ ਲੱਗੇਗਾ ਜਿਵੇਂ ਮੈਂ ਜਤਿੰਦਰ ਨੂੰ ਚਾਹ ਪਿਆਈ ਹੈ। ਮਾਮਾ ਤੂੰ ਜਾਣਾ ਨਹੀਂ, ਤੂੰ ਇੱਥੇ ਰਹਿ, ਮੇਰੀ ਸੱਟ ਥੋੜ੍ਹੀ ਜਿਹੀ ਹੈ, ਮੈਂ ਠੀਕ ਹੋ ਜਾਣਾ, ਫਿਰ ਅਸੀਂ ਦਿੱਲੀ ਚੱਲਾਂਗੇ। ਐਂਬੂਲੈਂਸ ਦੇ ਵਿੱਚ ਹਸਪਤਾਲ ਜਾ ਰਹੇ ਜਤਿੰਦਰ ਦੇ ਇਹ ਆਖਰੀ ਬੋਲ ਸੀ। ਅਤੇ ਉਹਨੂੰ ਉੱਥੋਂ ਉਹ ਆਪਣੇ ਐਂਬੂਲੈਂਸ ਸੱਦੀ, ਐਂਬੂਲੈਂਸ ਹਸਪਤਾਲ ਬੋਲਦਾ ਗਿਆ, ਮੈਨੂੰ ਕਹਿੰਦਾ ਮਾਮਾ ਤੂੰ ਜਾਣਾ ਨਹੀਂ, ਕਹਿੰਦਾ ਇੱਥੇ ਰਹਿ, ਸੱਟ ਮੇਰੇ ਥੋੜ੍ਹੀ ਜਿਹੀ, ਆਪਾਂ ਉਹ ਤੋਂ ਬਾਅਦ ਦਿੱਲੀ ਚੱਲਾਂਗੇ। ਹਾਦਸੇ ਤੋਂ ਬਾਅਦ ਉਹ ਗੱਲਬਾਤ ਕਰਦਾ ਵੀ ਰਿਹਾ? ਹਾਂ ਕਰਦਾ ਰਿਹਾ। ਆਪੇ ਪੈਦਲ ਚੱਲ ਕੇ, ਤੈਨੂੰ ਆਪੇ ਪੈਦਲ ਚੱਲ ਕੇ ਗੱਡੀ ਚੜਿਆ ਜੀ, ਗੱਡੀ ਚੜ੍ਹ ਕੇ ਮੈਨੂੰ ਕਹਿੰਦਾ ਮਾਮਾ ਘਬਰਾ ਨਾ, ਕਹਿੰਦਾ ਮੇਰੇ 3 ਟਾਂਕੇ ਲੱਗਣੇ, ਮੈਂ ਮੱਥੇ 'ਚ ਟਾਂਕੇ ਲਵਾ ਕੇ, ਕਹਿੰਦਾ ਆਪਾਂ ਦਿੱਲੀ ਵਾਪਸ ਉੱਧਰ ਹੀ ਚੱਲਾਂਗੇ, ਪੁੱਠੇ ਨਹੀਂ ਮੁੜਦੇ, ਪੰਜਾਬ ਨੂੰ ਨਹੀਂ ਮੁੜਦੇ, ਦਿੱਲੀ ਚੱਲਾਂਗੇ। ਆਹ ਗੱਲ ਹੋਈ ਜਤਿੰਦਰ ਇੱਕ ਖੁਸ਼ਨੁਮਾ ਜ਼ਿੰਦਗੀ ਜਿਉਣ ਵਾਲਾ ਇੱਕ ਜ਼ਿੰਦਾ ਦਿਲ ਨੌਜਵਾਨ ਸੀ, ਜੋ ਮਜ਼ਾਕ ਅਤੇ ਮਾਹੌਲ ਦੇ ਨਾਲ ਲੋਕਾਂ ਦਾ ਦਿਲ ਲਗਾ ਕੇ ਰੱਖਦਾ ਸੀ। ਜੇ ਮੈਂ ਘਰ ਵਾਪਸ ਨਾ ਮੁੜਿਆ ਤਾਂ ਮੇਰਾ ਟਰੈਕਟਰ ਨਾ ਵਿਚਣਾ। ਮਜ਼ਾਕ ਦੇ ਵਿੱਚ ਜਤਿੰਦਰ ਦੇ ਮੂੰਹੋਂ ਨਿਕਲੇ ਇਹ ਬੋਲ ਕਿਸੇ ਨੂੰ ਨਹੀਂ ਪਤਾ ਸੀ ਕਿ ਸੱਚ ਸਾਬਤ ਹੋਣਗੇ। ਜਿਸ ਟਰੈਕਟਰ ਦੇ ਨਾਲ ਜਤਿੰਦਰ ਦਾ ਇੰਨਾ ਗੂੜਾ ਪਿਆਰ ਸੀ, ਉਹੀ ਟਰੈਕਟਰ ਜਤਿੰਦਰ ਦੇ ਲਈ ਮੌਤ ਬਣ ਕੇ ਆਇਆ। ਜਦੋਂ ਇੱਥੋਂ ਗਿਆ ਸੀ ਜਤਿੰਦਰ ਜਾਣ ਲੱਗਿਆ, ਕੀ ਗੱਲਬਾਤ ਹੋਈ ਸੀਗੀ, ਕੁਛ ਕਿਹਾ ਸੀਗਾ ਉਹਨੇ? ਜਿਵੇਂ ਤੁਸੀਂ ਕਹਿੰਦੇ ਵੀ ਟਰੈਕਟਰ 'ਤੇ ਟਰਾਲਾ ਖੜਾ ਹੋਇਆ ਗੁਰੂ ਘਰ, ਉਹ ਐਕਸੀਡੈਂਟ ਤੋਂ ਬਾਅਦ ਜਦੋਂ ਵਾਪਸ ਲੈ ਕੇ ਆਇਆ, ਉਹ ਉੱਥੇ ਹੀ ਖੜਾ, ਗੁਰੂ ਘਰ ਖਿਲਾਰਤਾ ਸੀ ਲਿਆ ਕੇ ਉਹਨਾਂ ਨੇ ਟਰੈਕਟਰ ਟਰਾਲਾ, ਦੂਜੇ ਦਿਨ ਉੱਥੇ ਹੀ ਖੜਾ ਉਹਨੂੰ ਦਿਨ। ਅਤੇ ਉਹਨੇ ਆਪਣੀ ਵਾਈਫ ਨਾਲ ਗੱਲਾਂ ਜਾਣ ਤੋਂ ਪਹਿਲਾਂ ਸ਼ੇਅਰ ਕੀਤੀਆਂ ਸੀ, ਉਹਨਾਂ ਦੀ ਵਾਈਫ ਦੇ ਦੱਸਣ ਮੁਤਾਬਿਕ ਵੀ ਜੇ ਕਈ ਵਾਰ ਮੈਨੂੰ ਕੁਛ ਹੁੰਦਾ ਤਾਂ ਮੇਰਾ ਟਰੈਕਟਰ ਨਾ ਵੇਚਿਆ ਜਾਵੇ, ਇਹ ਰੱਖ ਲਿਓ ਜੀ, ਬਸ ਆਖਰੀ ਨਿਸ਼ਾਨੀ ਹੈ। ਜਦੋਂ ਇਹ ਗੱਲ ਕਰਦੇ ਪਏ ਸੀਗੇ ਤੁਹਾਨੂੰ ਜਾਂ ਉਹਨਾਂ ਦੇ ਵਾਈਫ ਜਿਹੜੇ ਸੀਗੇ, ਉਹਨਾਂ ਨੇ ਉਹਨਾਂ ਨੂੰ ਕੀ ਕਿਹਾ ਅੱਗੋਂ ਦੀ, ਜਵਾਬ ਕੀ ਦਿੱਤਾ? ਉਹਨਾਂ ਨੂੰ ਵੈਸੇ ਲੱਗਿਆ ਵੀ ਕੋਈ ਮਜ਼ਾਕ 'ਚ, ਕਿਉਂਕਿ ਉਹ ਥੋੜ੍ਹਾ ਜਿਹਾ ਮਜ਼ਾਕ ਟਾਈਪ ਦਾ ਕਰਨ ਦਾ ਆਦਤ ਸੀ ਉਹਨੂੰ ਜ਼ਿਆਦਾਤਰ, ਸਾਡੇ ਸਾਰਿਆਂ ਨਾਲ ਹੀ ਕਰਦਾ ਰਹਿੰਦਾ, ਸਾਡਾ ਬਚਪਨ ਦਾ ਹੀ ਮਿੱਤਰ ਹੈ ਉਹ, ਸਟਾਰਟਿੰਗ ਅਸੀਂ ਇਕੱਠੀ ਖੇਡੇ ਪੱਲੇ ਵੱਡੇ ਹੋਏ ਹਾਂ, ਤਾਂ ਉਹਨਾਂ ਮਜ਼ਾਕ ਕਰਨ ਦੀ ਕੁਛ ਜ਼ਿਆਦਾ ਆਦਤ ਸੀ, ਉਹਨਾਂ ਨੂੰ ਇਹ ਲੱਗਿਆ ਵੀ ਵੈਸੇ ਮਜ਼ਾਕ ਕਰ ਰਿਹਾ, ਬਟ ਵੀ ਉਹ ਰਿਐਲਿਟੀ 'ਚ ਪਤਾ ਨਹੀਂ ਉਹਨੂੰ ਸ਼ਾਇਦ ਕੁਛ ਦਿਖਿਆ ਹੋਵੇ ਅੱਗੇ ਵੀ ਇਹ ਸਭ ਹੋ ਸਕਦਾ। ਜਤਿੰਦਰ ਦੇ ਪਿਤਾ ਸੁਖਪਾਲ ਸਿੰਘ ਨੇ ਆਪਣਾ ਮੁੰਡਾ ਤਾਂ ਗਵਾ ਲਿਆ ਪਰ ਹਿੰਮਤ ਤੇ ਹੌਸਲਾ ਬਰਕਰਾਰ ਹੈ। ਜਤਿੰਦਰ ਦੀ ਮੌਤ ਨੇ ਪਿਤਾ ਨੂੰ ਝੰਜੋੜਿਆ ਤਾਂ ਜ਼ਰੂਰ ਹੋਏਗਾ ਪਰ ਤੋੜਿਆ ਨਹੀਂ। ਮੌਤ ਤਾਂ ਊਂ ਵੀ ਹੋ ਜਾਣੀ ਆ ਜੀ, ਇਹ ਹੁਣ ਅਸੀਂ ਹੁਣ ਵੀ ਜਾਵਾਂਗੇ ਜੀ ਫਿਰ ਧਰਨੇ 'ਤੇ, ਤਾਂ ਹੁਣ ਕਿਹੜਾ ਜੀ ਪਿੱਛੇ ਹਟਾਂਗੇ ਜੀ, ਤੋਂ ਬਾਅਦ ਫਿਰ ਚਲੇ ਜਾਵਾਂਗੇ, ਮੇਰਾ ਰੇਟ ਉੱਥੇ ਖੜਾ ਜੀ ਹਜੇ, ਹਮਾਰਾ ਰੇਟ ਉੱਥੇ ਖੜਾ, ਜਦੋਂ ਭੋਗ ਪੈ ਗਿਆ ਭੋਗ ਤੋਂ ਬਾਅਦ ਫਿਰ ਜਾਏਂਗੇ, ਅਤੇ ਉੱਥੇ ਚਾਹੇ 20 ਦਿਨ ਲੱਗਣ 25 ਦਿਨ ਲੱਗਣ, ਉਹਨੇ ਤੱਕ ਟਰੈਕਟਰ ਉੱਥੇ ਖੜਾ ਦਿੱਤਾ, 1 ਮਹੀਨਾ ਹੋ ਗਿਆ ਟਰੈਕਟਰ ਗਏ ਨੂੰ, ਅਤੇ ਜਦੋਂ ਜਿਹਨਾਂ ਦਾ ਕੰਮ ਨਹੀਂ ਨਿਬੜਦਾ ਉਹਨਾਂ ਟਰੈਕਟਰ ਬਣਾ ਉੱਥੇ ਰਹੂਗਾ। ਇਨਕਲਾਬ ਦਾ ਜੋਸ਼ ਕਿੱਥੇ ਲਹੂ ਠੰਡਾ ਪੈਣ ਦਿੰਦਾ, ਜਿਸ ਨੂੰ ਵੀ ਜਤਿੰਦਰ ਦੇਖਦਾ ਉਸਨੂੰ ਕਹਿ ਦਿੰਦਾ ਕਿ ਚਲੋ ਦਿੱਲੀ ਚੱਲੀਏ। ਇਹ ਜਜ਼ਬਾ ਹੀ ਤਾਂ ਸੀ ਜਿਸਨੇ ਜਤਿੰਦਰ ਨੂੰ ਘਰ ਨਹੀਂ ਬੈਠਣ ਦਿੱਤਾ। ਜਾਣ ਵੇਲੇ ਉਹਨੇ ਐਂ ਆਖੇ ਕਿ ਇੱਥੇ ਵਿਹਲੇ ਤੁਰੇ ਫਿਰਦੇ ਹੋ ਜੀ, ਕਿ ਆਪ ਨਾਲ ਚੱਲੀਏ, ਮੈਂ ਆਪਦੇ ਭਾਈ ਨੂੰ ਤਾਰਨ ਗਿਆ ਸੀ, ਉਹਨੂੰ ਉੱਥੇ ਦਿੱਲੀ ਗਿਆ ਸੀ ਉਹਨਾਂ ਨਾਲ ਹੀ, ਉਹਨੇ ਮੈਨੂੰ ਤੁਹਾਡਾ ਬ੍ਰਦਰ ਤੁਹਾਡਾ ਭਰਾ ਜਤਿੰਦਰ ਨਾਲ ਦਿੱਲੀ ਗਿਆ ਸੀ, ਨਾਲ ਹੀ ਗਿਆ ਸੀ, ਉਹ ਗਿਆ ਸੀ ਦਿੱਲੀ, ਉਹ ਕਹਿੰਦਾ ਇੱਥੇ ਵਿਹਲੇ ਤੁਰੇ ਫਿਰਦੇ ਦੋਨੇ, ਕਹਿੰਦੇ ਇੱਕਿਆਂ ਨਾਲ ਬਾਗ ਚੱਲੋ ਜੀ, ਉਹਨੂੰ ਐਂ ਨਹੀਂ ਪਤਾ ਕਿ ਮੈਂ ਉਹਨੂੰ ਤਾਰਨਾ ਹੈ ਜੀ, ਫਿਰ ਉਹਨੂੰ ਮੈਂ ਆਖਿਆ ਮੈਨੂੰ ਤਾਰਨਾ ਹੈ, ਫਿਰ ਕਹਿੰਦੇ ਠੀਕ ਹੈ ਜੀ, ਫਿਰ ਇਹਨੇ ਮੈਨੂੰ ਤਾਰ ਕੇ ਆ ਗਿਆ ਜੀ। ਕਿਸਾਨੀ ਰਗਾਂ 'ਚ ਦੌੜਦਾ ਉਹ ਇਸ਼ਕ ਹੈ ਜਿਸ ਨਾਲ ਵਿਛੋੜਾ ਮੁਮਕਿਨ ਨਹੀਂ। ਜਤਿੰਦਰ ਦੇ ਕੋਲ ਇੱਕ ਹੋਰ ਰਸਤਾ ਮੌਜੂਦ ਸੀ, ਉਹ ਰਸਤਾ ਕੈਨੇਡਾ ਲੈ ਕੇ ਜਾਂਦਾ ਹੈ ਜਿੱਥੇ ਜਤਿੰਦਰ ਦਾ ਭਰਾ ਇੰਦਰ ਰੋਜ਼ੀ ਰੋਟੀ ਲਈ ਕੰਮ ਕਰਦਾ ਹੈ। ਪਰ ਜਤਿੰਦਰ ਵੱਲੋਂ ਸਾਫ਼ ਇਨਕਾਰ ਸੀ
कि वह कैनेडा नहीं जाएगा क्योंकि किसानी तो बिना जतिंदर खुद को अधूरा समझता सी। वो तो एक ब्रदर जे की नाम उन्होंने जतिंदर दे इंद्र भाई इंद्र तो कनेडा दे विच ने ना हाँ हूँ आई संस्कार आए थे एक परिवार का मैंबर जो बाहर चल जाता वह भी दूजे भी कहता है बहर आ जाओ कहते नहीं जतिंदर बी कहता पर कहना खेती करनी है बी मैं नहीं आना बहर खेती की बात दसी भी मैं खेती करनी है क्यों खेती ना इन्ना प्रेम क्यों की पता भाई अपना पिता पुरखी किता गा नहीं छड़ सकते अपना खेती खेती बिना अपने को है नहीं बी कुछ ना अपनी नौकरी काम करे कुछ नहीं करता खेती टाल दिंदा है मतलब क्या की कह दिंदा हुंदा इंद्र नूं फिर है इंद्र नूं किवें समझांदा है कि नहीं आ सकता या कुछ कहिंदा ओह कहिंदा भी आ जा तू इत्थे आ जा कनेडा आ जा ओह कहिंदा भी मैं नहीं आउणा कनेडा मैं खेती करनी है। कोई शख्स जदों इस जहान तो अलविदा लैंदा है तो पिछे एक जहान छड़ जांदा है जो जहान उस शख्स की गैर मौजूदगी दे विच अधूरा हुंदा है। मुंडे दस रहे थे ट्रैक्टर ना बड़ा प्रेम सीगा कहिंदा कि मैनूं जे कुछ हो जावे तो ट्रैक्टर नूं पिछों कोई वेचना वूचना ना हाँ ना वेचनी नहीं भाई वो तो खड़ा गा मतलब एक 22 साल का जिहड़ा नौजवान सीगा उहने अपने घर नूं बिल्कुल सांभ के रखा होया सीगा घर भी करे काम भी बहुत करता सीगा कोई उहनूं ए नहीं सीगा भी आह बुढ़िया का कम आना बुढ़िया ने करना भी आह बंदे का कम जिहड़ा कम उहनूं जे पोचा उहनूं नहीं किसा पसंद तो पोचा भी उहने आपणे लाउणा जे कोई कपड़े किसी प्रेस करे नहीं पाने ना तो प्रेस आप करने आपकी मम्मी ने कपड़े प्रेस करने भी हरेक काम चो बी वो शौकी सी हरेक काम का शौकी सीगा ज़्यादातर खेती का ज़्यादा शौकी सीगा क्यों संद संद हरेक वधिया तो वधिया रहा सीगा ਉਹਦੇ ਫਾਦਰ ਸਾਹਿਬ ਤਾਂ ਕਹਿੰਦੇ ਵੀ ਜਤਿੰਦਰ ਦੇ ਕਹਿੰਦੇ ਫਿਰ ਜਾਵਾਂਗੇ ਅਸੀਂ ਦਿੱਲੀ ਜਾਵਾਂਗੇ ਜਾਵਾਂਗੇ ਦਿੱਲੀ ਕੀ ਮਿਲ ਜਾਏਗਾ ਤੁਹਾਨੂੰ ਕੀ ਜਾਵਾਂਗੇ ਆਪਣੇ ਹੱਕਾਂ ਲਈ ਜੇ ਕੋਈ ਹੋਰ ਕੁਰਬਾਨੀ ਦੇਣੀ ਪਈ ਤਾਂ ਵੀ ਨਹੀਂ ਪਿੱਛੇ ਹਟਦੇ ਜਾਵਾਂਗੇ ਦਿੱਲੀ ਤਾਂ ਜਿੰਨਾ ਚਿਰ ਆਪਦੇ ਹੱਕਾਂ ਹਾਂ ਜੀ 3 ਘੰਟੇ ਹੋ ਗਏ 7 ਵਜੇ ਨੂੰ ਜੀ ਘਰੇ ਫੋਨ ਨਹੀਂ ਕਰਨ ਦਿੱਤਾ ਕਹਿੰਦਾ ਮੇਰੇ ਸੱਟ ਅੱਖ 'ਤੇ ਕੋਈ ਗੱਲ ਨਹੀਂ ਕਹਿੰਦਾ ਆਪਾਂ ਦਿੱਲੀ ਚੱਲਾਂਗੇ 15 ਦਿਨ ਲਾਵਾਂਗੇ 20 ਦਿਨ ਲਾਵਾਂਗੇ ਜਿੰਨਾ ਟਾਈਮ ਬੈਠਣਾ ਬਹਿ ਕੇ ਜਿਹਦੇ ਸੱਟ ਨਾ ਆਵਾਂਗੀ ਆਪਾਂ ਉਹਦੇ ਘਰੇ ਆ ਜਾਵਾਂਗੇ ਪਰ ਘਰੇ ਨਾ ਪਤਾ ਲੱਗੇ ਸੱਟ ਦਾ ਮੈਨੂੰ ਮੋੜ ਕੇ ਲੈ ਜਾਣਗੇ ਘਰੇ ਜੇ ਪਤਾ ਲੱਗ ਗਿਆ 7 ਵਜੇ ਤਾਂ ਉਹਨੂੰ ਕਹਿੰਦੇ ਕਹਿਣਗੇ ਹਰੇ ਮਾਂ ਪਿਓ ਨੂੰ ਹੁੰਦੇ ਤੇਰੇ 7 ਵਜੇ ਤੂੰ ਕੀ ਕਰਨਾ ਕਹਿੰਦਾ ਘਰੇ ਨਾ ਦੱਸੋ ਕਹਿੰਦਾ ਕਹਿ ਕੇ ਕਿੱਡੀ ਕੁ ਸੱਟ ਆ ਕਹਿੰਦਾ ਆਪਾਂ ਵੀ ਮੁੜ ਚੱਲਾਂਗੇ ਜੇ ਤੂੰ ਆ ਗਏ ਤਾਂ ਅੱਛਾ ਕਹਿੰਦੇ ਸੀ ਕਿ ਡੈਡੀ ਆ ਜਾਣਗੇ ਲੈ ਜਾਣਗੇ ਇੱਥੋਂ ਆ ਗਏ ਪਰ ਉਹਦੇ ਡੈਡੀ ਤਾਂ ਆਪ ਕਹਿੰਦੇ ਸੀ ਕਿ ਮੈਂ ਜਾਣਾ ਜੀ ਮੈਂ ਜਾਵਾਂਗਾ ਧਰਨੇ 'ਤੇ ਕਹਿੰਦੇ ਨਹੀਂ ਮੈਂ ਪਹਿਲਾਂ ਅਸੀਂ ਤਿਆਰ ਹੋਈ ਸਾਰੇ ਕਹਿੰਦਾ ਵੀ ਮੈਂ ਜਾਊਂਗਾ ਜੇ ਉਹਨਾਂ ਨੂੰ ਪਤਾ ਲੱਗ ਗਿਆ ਮੇਰਾ ਡੈਡੀ ਟਰਾਲਾ ਲੈ ਕੇ ਜਾਂਦਾ ਕਹਿੰਦਾ ਨਹੀਂ ਡੈਡੀ ਮੈਂ ਹੀ ਜਾਊਂਗਾ ਤੂੰ ਠੰਡ ਜਾ ਕਹਿੰਦਾ ਇੱਥੇ ਘਰੇ ਰਹਿ ਜਿਹੜੇ ਰਾਹ ਚੁਣਦੇ ਕੁਰਬਾਨੀਆਂ ਦੇ ਉਹ ਯਾਦ ਉਮਰਾਂ ਲਈ ਕੀਤੇ ਜਾਂਦੇ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ ਉਹਨਾਂ ਕਿਸੇ ਕੋਲੋਂ ਚੁਕਾਏ ਜਾਂਦੇ ਨੇ ਮੌਤ ਨੂੰ ਬੁੱਕਲ 'ਚ ਭਰ ਲੈਂਦੇ ਜਿਨ੍ਹਾਂ ਨੂੰ ਖੌਫ ਸਤਾਉਂਦਾ ਨਾ ਜਾਬਰਾਂ ਦੇ ਅੱਗੇ ਜਿਗਰਾ ਉਹਨਾਂ ਦਾ ਛੇਤੀ ਕਿਤੇ ਘਬਰਾਉਂਦਾ ਨਾ ਜਤਿੰਦਰ ਤੇਰੀ ਮੌਤ ਨੇ ਤੈਨੂੰ ਅਮਰ ਕਰ ਦਿੱਤਾ ਤੂੰ ਮਿਸਾਲ ਕਾਇਮ ਕਰ ਗਿਆ ਇਹ ਸਫ਼ਰ ਸੰਘਰਸ਼ ਕੁਰਬਾਨੀਆਂ ਤਵਾਰੀਖ 'ਚ ਦਰਜ ਕਰਵਾਏਗਾ ਜਤਿੰਦਰ ਤਾਂ ਖੈਰ ਇਨਕਲਾਬ ਦੀ ਖੁਸ਼ਬੂ ਬਣ ਕੇ ਫਿਜ਼ਾ ਦੇ ਵਿੱਚ ਸ਼ਾਮਲ ਹੋ ਗਿਆ ਪਰ ਅਗਲੀ ਕਹਾਣੀ ਦੇ ਵਿੱਚ ਤੁਹਾਨੂੰ ਮਿਲਾਵਾਂਗੇ ਬਲਜਿੰਦਰ ਸਿੰਘ ਦੇ ਨਾਲ ਜੋ ਹੱਕ ਦੀ ਲੜਾਈ ਲੜਨ ਦੇ ਲਈ ਦਿੱਲੀ ਪਹੁੰਚਿਆ ਪਰ ਹਾਦਸੇ ਦੇ ਵਿੱਚ ਉਸਦਾ ਹੱਥ ਵੱਢਿਆ ਗਿਆ ਬਲਜਿੰਦਰ ਨੂੰ ਜਦੋਂ ਅਸੀਂ ਕਿਹਾ ਕਿ ਮਿੱਤਰਾ ਤੂੰ ਤਾਂ ਹੀਰੋ ਹੈ ਇਸ ਸੰਘਰਸ਼ ਦਾ ਤਾਂ ਹੱਸਦਾ ਹੋਇਆ ਕਹਿਣ ਲੱਗਾ ਕਿ ਹੀਰੋ ਮੈਂ ਨਹੀਂ ਜਤਿੰਦਰ ਤੇ ਤੰਨਾ ਸਿੰਘ ਹਨ ਜਿਨ੍ਹਾਂ ਦੀ ਜਾਨ ਚਲੀ ਗਈ ਹੀਰੋ ਬਣ ਗਿਆ ਤੁਸੀਂ ਇਸ ਅੰਦੋਲਨ ਨਾ ਹਜੇ ਦੇਖ ਨਹੀਂ ਹੀਰੋ ਜਤਿੰਦਰ ਸਿੰਘ ਬਾਬਾ ਤੰਨਾ ਸਿੰਘ ਹੈ ਜੀ ਮੈਂ ਤਾਂ ਹਜੇ ਲੜੂੰਗਾ ਜੀ ਹੋਰ ਯੋਗਦਾਨ ਪਾਵਾਂਗੇ ਹੀਰੋ ਬਣ ਗਏ ਜੀ ਉਹਨਾਂ ਦੇ ਘਰ ਜਾ ਕੇ ਬਾਈ ਉਹਦੇ 6 ਸਾਲ ਦਾ ਬੱਚਾ ਹੈ ਬਾਬੇ ਧੰਨੇ ਦਾ 8 ਸਾਲ ਦੀ 13 ਸਾਲ ਦੀ ਕੁੜੀ ਹੈ ਤੁਸੀਂ ਦੇਖ ਰਹੇ ਸੀ ਸੰਘਰਸ਼ ਕੁਰਬਾਨੀ ਮੇਰਾ ਨਾਮ ਹੈ ਲੰਕੇਸ਼ ਤ੍ਰਿਖਾ ਪ੍ਰੋਡਕਸ਼ਨ ਨੂੰ ਸੰਭਾਲ ਰਹੇ ਸੀ ਪ੍ਰੇਮ ਸਿੰਘ ਅਤੇ ਕੈਮਰੇ 'ਚ ਤਸਵੀਰਾਂ ਸੰਜੋ ਰਹੇ ਸੀ ਦਲਵੀਰ